ਦੇਖੋ ਜੀ ਆਗੇ ਸੇਂਟ ਚੈਪਲ ਜਿਹੜੀ ਬਿਲਡਿੰਗ ਸੋਚੀ ਸੀ ਪਬਲਿਕ ਆ ਦਸੰਬਰ ਕ੍ਰਿਸਮਿਸ ਚੱਲਦੀ ਹੈ ਕ੍ਰਿਸਮਿਸ ਕਰਕੇ ਟੂਰਿਸਟ ਬਹੁਤ ਆਇਆ ਜਿਹਦੇ ਕਰਕੇ ਜਮਾਂ ਵੀ ਇਹ ਇੱਥੋਂ ਲਾਈਨ ਸ਼ੁਰੂ ਹੋ ਕੇ ਉਹ ਐਂਟਰੀ ਇਹਦੀ ਮੇਨ ਇੱਕ ਵਿੰਟਰ ਵੈਕੇਸ਼ਨ ਹੋ ਚੁੱਕਿਆ ਹੈ ਲੋਕ ਬੱਚਿਆਂ ਨਾਲ ਆਪਣੇ ਤੁਸੀਂ ਕਿੱਥੋਂ ਪੰਜਾਬ ਅੱਛਾ ਪੰਜਾਬ ਤੋਂ ਹੀ ਲਾਹੌਰ ਪੰਜਾਬ ਵਧੀਆ ਲੋਕ ਇੱਥੇ ਪੂਰੇ ਫੋਟੋਗ੍ਰਾਫੀ ਕਰਦੇ ਹੋਏ ਲੋ ਜੀ ਪਹੁੰਚ ਗਏ ਘੁੰਮਦੇ ਘੁੰਮਦੇ ਅਸੀਂ ਨੇੜੇ ਪਹੁੰਚ ਗਏ ਸੈਂਟ ਚੈਪਲ ਦੇ ਪੈਰਿਸ ਦੀਆਂ ਗਲੀਆਂ ਦੇ ਵਿੱਚ ਜੋ ਘੁੰਮਣ ਦਾ ਨਜ਼ਾਰਾ ਹੈ ਉਹ ਕਿਸੇ ਤੁਹਾਨੂੰ ਬੱਸ 'ਚ ਨਹੀਂ ਮਿਲ ਸਕਦਾ ਕਿਸੇ ਤੁਹਾਨੂੰ ਕੈਬ 'ਚ ਨਹੀਂ ਮਿਲ ਸਕਦਾ ਨਾ ਕਿਸੇ ਮੈਟਰੋ 'ਚੋਂ ਇਸ ਕਰਕੇ ਅਸੀਂ ਡਿਸਾਈਡ ਕੀਤਾ ਸੀ ਵਾਕ ਕਰਕੇ ਹੀ ਇਹਨੂੰ ਐਕਸਪਲੋਰ ਕਰੋਗੇ ਰਾਸਤੇ ਦੇ ਵਿੱਚ ਸਾਨੂੰ ਮੈਪ ਰਾਹੀਂ ਪਤਾ ਲੱਗ ਜਾਂਦਾ ਹੈ ਜਾਂ ਤੁਹਾਡੇ ਫੋਨ 'ਤੇ ਗੂਗਲ ਮੈਪ ਚੱਲਦਾ ਹੁੰਦਾ ਵੀ ਕਿਹੜੇ ਰਾਸਤੇ ਰਾਹੀਂ ਜਾਣਾ ਤੁਸੀਂ ਕਿੱਧਰੋਂ ਜਾਣਾ ਇਸ ਕਰਕੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਅਤੇ ਤੁਸੀਂ ਬੜੇ ਸ਼ਾਨਦਾਰ ਬੜੇ ਵਧੀਆ ਤਰੀਕੇ ਦੇ ਨਾਲ ਵਾਕਿੰਗ ਡਿਸਟੈਂਸ 'ਤੇ ਹੀ ਕਾਫੀ ਕੁਛ ਕਵਰ ਕਰ ਲੈਂਦੇ ਸੀ ਇਸ ਤਰ੍ਹਾਂ ਹੀ ਅਸੀਂ ਘੁੰਮਦੇ ਘੁੰਮਾਉਂਦੇ ਉੱਥੇ ਐਕਸਪਲੋਰ ਕਰਦੇ ਜਾ ਰਹੇ ਸੀ ਸੈਂਟ ਚੈਪਲ ਵੱਲ ਪੈਰਿਸ ਦੇ ਵਿੱਚ ਆਏ ਅਤੇ ਤੁਸੀਂ ਇਹੋ ਜਿਹੀਆਂ ਹਿਸਟੋਰੀਕਲ ਬਿਲਡਿੰਗ ਨਹੀਂ ਦੇਖੀਆਂ ਤਾਂ ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈ ਫਿਰ ਤੁਸੀਂ ਜਦੋਂ ਆਇਆ ਇੰਨਾ ਟਾਈਮ ਕਰਕੇ ਤਾਂ ਇੱਥੇ ਜਾਣਾ ਜ਼ਰੂਰ ਚਾਹੀਦਾ ਹੈ ਇਹਦੀ ਕੋਈ ਫੀਸ ਵੀ ਜ਼ਿਆਦਾ ਨਹੀਂ ਹੁੰਦੀ ਆਈ ਥਿੰਕ 11 ਯੂਰੋ ਦੇ ਕਰੀਬ ਦਾ ਇਹਦਾ ਐਂਟਰੀ ਹੁੰਦੀ ਹੈ ਵੈਸੇ ਵੀ ਭੀੜ ਤਾਂ ਇੱਥੇ ਵੀ ਬਹੁਤ ਹੈ ਮੇ ਬੀ ਸ਼ਾਇਦ ਟਿਕਟ ਮੈਂ ਐਕਚੁਅਲੀ ਪਹਿਲਾਂ ਬਾਏ ਨਹੀਂ ਕੀਤੀ ਬੰਦੂ ਸ਼ਾਇਦ ਪੂਰੇ ਵੀ ਐਂਟਰੀ ਨਾ ਮਿਲੇ ਕਿਉਂਕਿ ਬਾਕੀ ਦੇਖਦੇ ਹਾਂ ਜਦੋਂ ਫਰੈਂਚ ਰੈਵੋਲਿਊਸ਼ਨ ਹੋਇਆ ਸੀ ਇਸ ਜਗ੍ਹਾ 'ਤੇ ਵੀ ਕਾਫੀ ਨੁਕਸਾਨ ਹੋਇਆ ਸੀ ਬਟ ਉਸ ਤੋਂ ਬਾਅਦ ਇਹ ਹੁਣ ਅੱਜ ਦੀ ਡੇਟ 'ਚ ਐਨ ਬੜੇ ਵਧੀਆ ਤਰੀਕੇ ਨਾਲ ਸੈੱਟ ਕਰ ਚੁੱਕੇ ਹਨ ਇਹਨਾਂ ਚੀਜ਼ਾਂ ਨੂੰ ਲਓ ਜੀ ਇੱਥੇ ਬੜੀ ਭੀੜ ਹੈ ਸੇਂਟ ਚੈਪਲਸ ਤੇ ਪੂਰੀ ਲਾਈਨ ਲੱਗੀ ਵੀ ਲੱਗਦਾ ਵੀ ਮਿਸ ਹੋਊਗਾ ਅੱਜ ਕਿਉਂਕਿ ਪਬਲਿਕ ਆ ਦਸੰਬਰ ਕ੍ਰਿਸਮਿਸ ਚੱਲਦੀ ਹੈ ਕ੍ਰਿਸਮਿਸ ਕਰਕੇ ਟੂਰਿਸਟ ਬਹੁਤ ਆਇਆ ਜਿਹਦੇ ਕਰਕੇ ਜਮਾਂ ਵੀ ਟਾਈਮ ਨਹੀਂ ਮਿਲਦਾ ਬਹੁਤ ਜ਼ਿਆਦਾ ਰਸ਼ ਹੋਇਆ ਵਾ ਇਹ ਸਾਰੀ ਲਾਈਨ ਉਹਦੀ ਹੈ ਜਿਹੜੇ ਅੰਦਰ ਜਾਣ ਲਈ ਵੇਟ ਕਰ ਰਹੇ ਹਾਂ ਇਹ ਇੱਥੋਂ ਲਾਈਨ ਸ਼ੁਰੂ ਹੋ ਕੇ ਉਹ ਐਂਟਰੀ ਇਹਦੀ ਮੇਨ ਇਹ ਮੇਨ ਐਂਟਰੈਂਸ ਹੈ ਇੱਥੋਂ ਸ਼ੁਰੂ ਹੋ ਕੇ ਲਾਈਨ ਪਿੱਛੇ ਤੱਕ ਦੇਖੋ ਕਿੱਥੇ ਤੱਕ ਪਹੁੰਚ ਗਈ ਮੈਂ ਹੁਣ ਰੋਡ ਕ੍ਰੋਸ ਕਰਕੇ ਵੀਡੀਓ ਬਣਾ ਰਿਹਾ ਇਹ ਦੇਖੋ ਉਹ ਐਂਡ ਤੱਕ ਅਤੇ ਇਸ ਕਰਕੇ ਕ੍ਰਿਸਮਿਸ ਕਰਕੇ ਸਾਰਾ ਇੱਕ ਵਿੰਟਰ ਵੈਕੇਸ਼ਨ ਹੋ ਚੁੱਕਿਆ ਹੈ ਲੋਕ ਬੱਚਿਆਂ ਨਾਲ ਆਪਣੇ ਫੈਮਿਲੀ ਨਾਲ ਪੈਰਿਸ ਜਦਕਿ ਤੁਹਾਨੂੰ ਪਤਾ ਹੀ ਕਿੰਨੀ ਵਧੀਆ ਬਿਗ ਬੱਸ ਇਹ ਬਿਗ ਬੱਸ ਸਰਵਿਸ ਹੈ ਪਰ ਅਸੀਂ 2 ਬੱਸਾਂ ਇੱਥੇ ਚੱਲਦੀਆਂ ਸਨ ਹੋ ਸਕਦਾ ਜ਼ਿਆਦਾ ਵੀ ਹੋਵੇ ਵਧੀਆ ਜੀ ਵਧੀਆ ਪੰਜਾਬੀ ਬੰਦਾ ਆਪਣਾ ਚੜਿਆ ਭਾਅ ਜੀ ਪੰਜਾਬੀ ਇਹ ਲਓ ਇਹ ਪੁੱਛਦੇ ਕੋਈ ਚਿੰਤਾ ਤਾਂ ਨਹੀਂ ਥੈਂਕ ਯੂ ਓਕੇ ਤੁਸੀਂ ਕਿੱਥੋਂ ਪੰਜਾਬ ਅੱਛਾ ਪੰਜਾਬ ਤੋਂ ਹੀ ਲਾਹੌਰ ਪੰਜਾਬ ਵਧੀਆ ਸੈਂਟ ਚੈਪਲ ਤੋਂ ਬਾਅਦ ਅਸੀਂ ਵਾਕ ਕਰਦੇ ਕਰਦੇ ਜਾ ਰਹੇ ਸੀ ਪੈਂਥੀਓਨ ਵੱਲ ਇਹ ਇੱਕ ਇੱਥੇ ਦੀ ਪਹਿਲੀ ਪੁਰਾਣੀ ਕਾਫੀ ਮਸ਼ਹੂਰ ਚਰਚ ਹੁੰਦੀ ਸੀ ਉਸ ਤੋਂ ਬਾਅਦ 'ਚੋਂ ਰੈਵੋਲਿਊਸ਼ਨ ਤੋਂ ਬਾਅਦ ਵੀ ਕੁਛ ਚੇਂਜ ਕੀਤਾ ਗਿਆ ਬਟ ਨੋ ਡਾਊਟ ਪੈਰਿਸ ਦਾ ਜੋ ਨਜ਼ਾਰਾ ਤੁਹਾਨੂੰ ਵਾਕ ਕਰਕੇ ਮਿਲੇਗਾ ਉਹ ਕਦੇ ਨਹੀਂ ਮਿਲ ਸਕਦਾ ਦੂਸਰੇ ਤਰੀਕੇ ਨਾਲ ਮੈਂ ਅੱਜ ਮੋਰਨਿੰਗ ਹੀ ਡਿਸਾਈਡ ਕੀਤਾ ਸੀ ਅੱਜ ਮੈਂ ਕਾਫੀ ਜ਼ਿਆਦਾ ਵਾਕ ਕਰਕੇ ਕਾਫੀ ਇੱਕ ਡੈਸਟੀਨੇਸ਼ਨ ਦੂਜੀ ਡੈਸਟੀਨੇਸ਼ਨ ਐਵੇਂ ਹੀ ਕਵਰ ਕਰਨੀ ਹੈ ਨਾ ਕੋਈ ਮੈਟਰੋ ਲੈਣੀ ਹੈ ਨਾ ਮੈਂ ਬਿਗ ਬੱਸ ਜਾਂ ਟੂ ਬੱਸ ਯੂਜ਼ ਕਰੂੰਗਾ ਅਤੇ ਨਾ ਕੋਈ ਕੈਬ ਅਤੇ ਉਹ ਮੈਂ ਅੱਜ ਪੂਰਾ ਕੀਤਾ ਹੁਣ ਮੈਂ ਇੱਥੋਂ ਵਾਕ ਸੈਂਟ ਚੈਪਲ ਤੋਂ ਵਾਕ ਕਰਦੇ ਕਰਦੇ ਜਾ ਰਿਹਾ ਪੈਂਥੀਓਨ ਵੱਲ ਬੜੀ ਨਜ਼ਦੀਕੀ ਬਿਲਡਿੰਗ ਹੈ ਕੋਈ ਜ਼ਿਆਦਾ ਨਹੀਂ ਦੂਰ ਹੈਗੀ ਹੈ ਨਾਲ ਤਾਂ ਤੁਹਾਡੀ ਸੈਰ ਬਹੁਤ ਵਧੀਆ ਹੋ ਜਾਂਦੀ ਹੈ ਤੁਸੀਂ ਜਿਹੜਾ ਪੈਰਿਸ ਨੂੰ ਐਵੇਂ ਕਰਕੇ ਐਕਸਪਲੋਰ ਕਰਦੇ ਨਾ ਉਹਦੇ ਵਰਗਾ ਕੋਈ ਨਜ਼ਾਰਾ ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਖੁਦ ਬਾ ਖੁਦ ਐਕਸਪੀਰੀਅੰਸ ਹੋਊਗਾ ਖੁਦ ਬਾ ਖੁਦ ਤਜਰਬਾ ਹੋਊਗਾ ਅਤੇ ਆਹ ਦੇਖੋ ਹੁਣ ਅਸੀਂ ਇੱਥੇ ਪਹੁੰਚ ਚੁੱਕੇ ਹਾਂ ਇੱਥੇ ਰਿਵਰ ਕੋਲ ਇੱਥੇ ਲੋਕ ਕਿਵੇਂ ਫੋਟੋਗ੍ਰਾਫੀ ਕਰ ਰਹੇ ਹੈ ਇੰਜੋਏ ਕਰ ਰਹੇ ਹੈ ਆਪਣਾ ਸਾਰੇ ਮਤਲਬ ਕਿ ਪੂਰਾ ਇੰਜੋਏ ਕਰ ਪਾਉਂਦੇ ਹੈ ਇੱਥੇ ਐਵੇਂ ਅਸੀਂ ਵੀ ਸੋਚਿਆ ਐਵੇਂ ਇੰਜੋਏ ਕਰਦੇ ਹਾਂ ਲੋਕ ਇੱਥੇ ਪੂਰੇ ਫੋਟੋਗ੍ਰਾਫੀ ਕਰਦੇ ਹੋਏ ਵਿਊ ਹੈ ਪੂਰਾ ਰਿਵਰ ਦਾ ਸ਼ਾਮ ਹੋਣ ਲੱਗ ਪਈ ਹੈ ਹੌਲੀ ਹੌਲੀ ਕਰਦੇ ਕਰਦੇ ਜਿਵੇਂ ਵੀ ਅਸੀਂ ਜਾ ਰਹੇ ਹਾਂ ਤਾਂ
ਭੀੜ ਭੜੱਕਾ ਕਾਫੀ ਵੱਧ ਗਿਆ ਦੇਖੋ ਤੁਹਾਡੇ ਸਾਹਮਣੇ ਕਾਫੀ ਲੋਕ ਸੜਕਾਂ 'ਤੇ ਆ ਕੇ ਸੈਰ ਕਿਉਂਕਿ ਈਵਨਿੰਗ ਦਾ ਟਾਈਮ ਹੈ ਹਰੇਕ ਲਈ ਹੁੰਦਾ ਹੈ ਵੀ ਚਲੋ ਜਾ ਕੇ ਘੁੰਮਿਆ ਜਾਵੇ ਇੰਜੋਏ ਕੀਤਾ ਜਾਵੇ ਅਤੇ ਇਸੇ ਦਾ ਅਸੀਂ ਫਾਇਦਾ ਲਿੱਤਾ ਘੁੰਮਦੇ ਘੁੰਮਾਉਂਦੇ ਦੇਖੋ ਕਿੰਨਾ ਵਧੀਆ ਟ੍ਰੈਫਿਕ ਵੀ ਵੱਧ ਗਈ ਸੀ ਇਸ ਟਾਈਮ ਅਸੀਂ ਸ਼ਾਮ ਕਰਕੇ ਬਾਕੀ ਰਾਸਤੇ ਸਾਨੂੰ ਜਦੋਂ ਅਸੀਂ ਗਲੀਆਂ ਦੇ ਵਿੱਚ ਨਿਕਲਦੇ ਸੀ ਵਿੱਚ ਕੋਈ ਮਾਰਕੀਟ ਦੇਖੀ ਜਿਵੇਂ ਸਟਰੀਟ 'ਤੇ ਹੀ ਕਾਫੀ ਜ਼ਿਆਦਾ ਸੇਲਸ ਕਰ ਰਹੇ ਸੀ ਸਮਾਨ ਇਹ ਚੀਜ਼ਾਂ ਮਤਲਬ ਕਿ ਤੁਹਾਨੂੰ ਤਾਂ ਹੀ ਪਤਾ ਲੱਗਦੀਆਂ ਜੇ ਤੁਸੀਂ ਵਾਕ ਕਰਕੇ ਉਸ ਚੀਜ਼ ਨੂੰ ਐਕਸਪਲੋਰ ਕਰੋ ਨਹੀਂ ਤਾਂ ਕਾਰ ਦੇ ਵਿੱਚ ਬੈਠ ਕੇ ਨਿਕਲ ਕੇ ਤਾਂ ਕੀ ਪਤਾ ਲੱਗਣਾ ਤੁਸੀਂ ਤਾਂ ਇੱਕ ਆਪਣੀ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚ ਜਾਂਦੇ ਆ ਕੁਛ ਨਹੀਂ ਉਹਦਾ ਆਈਡੀਆ ਹੁੰਦਾ ਯੂਰੋਪ ਦੇ ਵਿੱਚ ਆਲਮੋਸਟ ਇਹੀ ਹੈ ਵੀ ਤੁਸੀਂ ਜਿੰਨਾ ਪੈਦਲ ਉਹਨੂੰ ਜਾ ਕੇ ਪੁੱਛੋ ਤਾਂ ਉਨਾ ਤੁਸੀਂ ਜ਼ਿਆਦਾ ਇੰਜੋਏ ਕਰੋ ਇਹ ਇੱਕ ਮੇਰਾ ਪਰਸਨਲ ਐਕਸਪੀਰੀਅੰਸ ਹੈ ਅਤੇ ਜੋ ਕਿ ਆਈ ਥਿੰਕ ਬਹੁਤ ਵਧੀਆ ਹੈ ਇਹ ਸ਼ੌਪ ਹੈ ਕੋਈ ਰੈਡ ਤੋ ਜੀ ਇਹ ਜਗ੍ਹਾ ਵੋਕ ਕਰਦੇ ਕਰਦੇ ਅਸੀਂ ਲੋਕ ਪਹੁੰਚ ਹੀ ਗਏ ਪੈਂਥੀਓਨ ਇਹ ਉੱਥੇ ਦੇ ਲੋਕਾਂ ਲਈ ਬਹੁਤ ਹੀ ਮਸ਼ਹੂਰ ਤਰ੍ਹਾਂ ਦਾ ਟੈਂਪਲ ਕਹਿ ਸਕਦੇ ਹਾਂ ਆਪਾਂ ਇਹਨੂੰ ਟੈਂਪਲ ਹੈ ਅਤੇ ਆ ਜਾਓ ਇਹਨੂੰ ਹੁਣ ਆਪਾਂ ਅੰਦਰੋਂ ਜਾ ਕੇ ਦੇਖੀਏ ਚੰਗੀ ਤਰ੍ਹਾਂ ਅੰਦਰ ਕੀ ਹੈ ਇਹਦੇ ਵਿੱਚ ਜਾ ਕੇ ਲਓ ਜੀ ਅੰਦਰ ਆ ਗਏ ਜੀ ਹੋਰ ਜਗ੍ਹਾ ਇਹ ਮਿਊਜ਼ੀ ਦੇ ਔਰ ਸੀ ਇੱਥੇ ਬੜਾ ਰਸ਼ ਹੈ ਐਂਟਰੀ ਬਹੁਤ ਇਹਨਾਂ ਦੀਆਂ ਲਾਈਨ ਲੱਗਦੀ ਪੂਰੀ ਦੂਰ ਦੂਰ ਤੋਂ ਲੋਕ ਬਹੁਤ ਕੁਝ ਦੇਖਣ ਆਉਂਦੇ ਪਰ ਦੇਖਣ ਨੂੰ ਤਾਂ ਬਹੁਤ ਕੁਛ ਹੈ ਬਾਕੀ ਤੁਹਾਡੇ ਇੰਟਰਸਟਿੰਗ ਕਰਦਾ ਵੀ ਤੁਸੀਂ ਕੀ ਚੀਜ਼ ਲਾਈਕ ਕਰਦੇ ਹੈ ਕੀ ਨਹੀਂ ਮਿਊਜ਼ੀਅਮ ਜ਼ਿਆਦਾ ਹੈ ਇੱਥੇ ਸਾਰਾ ਵੀ ਦੇਖਣ ਲਈ ਆਏ ਇੱਥੇ ਬਹੁਤ ਸਾਰੀ ਲਾਈਨ ਲੱਗੀ ਫਿਰ ਵੇਟਿੰਗ 'ਚ ਐਂਟਰੀ ਦੀ ਵੇਟਿੰਗ ਇੱਕ ਐਵੇਂ ਦਾ ਲਾਈਫ ਜੀ ਤੁਹਾਨੂੰ ਪੈਰਿਸ ਦੇ ਵਿੱਚ ਬਹੁਤ ਜਗ੍ਹਾ ਦੇਖਣ ਨੂੰ ਮਿਲੇਗਾ ਜਿੱਥੇ ਘੋੜੇ ਰੋਡ 'ਤੇ ਬੈਠ ਕੇ ਐਵੇਂ ਪਲੇ ਕਰਦੇ ਹਾਂ I get misty.